जस पंजाबी देखने वाले ते पंजाबी माँ बोली नूं प्यार करने वाले प्यारे प्यारे पंजाबियों नूं मेरे वालों प्यार भरी सत श्री अकाल। मैं हाजिर हाँ जी जगतार सिंह जग्गी। अज का खास प्रोग्राम लाइव जिहड़ा तुहाडे रूबरू लैके गल करी दी है जी। अज दिन मोरगेज एडवाइज विद मोहन सिंह चीमा जैंडर मोरगेज ग्रुप के नाल रियल स्टेट की गल करते हैं। आप अक्सर मोहन सिंह चीमा साडे नाल जुड़ते हैं पर हुण असीं कुछ पिछले कुछ हफ्तों तो एक नवा मोहन सिंह चीमा जी बिजी होण करके होर स्टेटां दे विच काम कर शुरू कर रहे हैं। फिर साढ़े नाल उन्हां दी टीम का कोई ना कोई मैंबर जुड़दा पिछले हफ्तों तो और उन्हां दी जानकारी भी जिहड़ी हुंदी है पूरी भरपूर हुंदी है क्योंकि जेंडर टीम जिहड़ी है एक टीम वक्री तरह की टीम है। काम करन दा तरीका इनका वक्रा। अज भी सानू भरपूर जानकारी देने वास्ते साढ़े नाल जुड़नगे सुखबीर सिंह पंडाल साहब जो कि जेंडर दे ही एक बहुत वड्डे कह सकदा पर लंबे समय तो जेंडर दे नाल इकट्ठे काम कर रहे हैं रियल एस्टेट दा नाल दी नाल मोर्गेज की गल करते अज सानू जानकारी देणगे सुखबीर सिंह पंडाल साहब। सुखबीर सिंह जी पंडाल साहब जी सत श्री अकाल, तुहाडा बहुत बहुत स्वागत जी। हाँ जी जग्गी भाई सत श्री अकाल ते साडे सारे श्रोतियां नूं मेरे वालों बहुत प्यार भरी जग्गी सत श्री अकाल जी। वाह जी वाह, बहुत वधिया तुहाडी दस्तार सजी ते पूरी वधिया स्माइलिंग फोटो लगी हुई है ते दर्शक आनंद माण रहे ने। तो अच्छा जी आप रियल एस्टेट तो गल शुरू करते हैं। सुखबीर भाजी अक्सर कहें होंगे भी जिमें छपार वाला मेला ही लग्या हुआ पिछले काफ़ी एक दो साल तो रियल एस्टेट के घर एक लगता तो नाल दी नाल ही कई कई ऑफर आ जाए काफ़ी लंबे समय बाद इदा माहौल आया सीगा। तो अच्छा हूँ जी स्टेज है जी असं बाकी भी अपडेट करा हूँ जी स्टेज ये बहुत सारे लोगों को लगता है कि घर बहुत महंगे हो चुके तो हूँ लैने नहीं चाहिए कुछ एक लोगों ये बारे थोड़े की विचार ने वाकया ही इस तरह का माहौल हैगा या लोग हुण वेट करनगे जी सस्ते होण दी जां अजे चल रहा तड़तड़ कम। हाँ जी जग्गी भाजी पहला तो तुहाडा जिहड़ा सवाल है बहुत ही वधिया ते इंपोर्टेंट सवाल है इस वेले सुखबीर भाजी पहला NMLS लाइट आईडी बोल दिओ वैसे लिखी हुई आ रही बोल दिओ फिर भी एक कहिंदे असूल मुताबिक। हाँ जी जरूर वधिया तुहाडा मेहरबानी मैनूं रिमाइंड कराउण दी। हाँ जी हाँ जी मेरा नाम सुरबीर सिंह पंडाल आ ते मैं जेंडर मॉर्गेज दे नाल काम करदा। मेरी NMLS आईडी जिहड़ी ओह 1994273 आ ते मेरी DRE आईडी जिहड़ी ओह 01997346 आ जी। चलो जी आपां जी आपां जिहड़ी आ श्रोतियां नूं दस दित्ती आ ते जिवें जग्गी भाई नूं पता ही आ जां ਕਿ ਬਾਈ ਲਾਅ ਸਾਨੂੰ ਇਹ ਜਿਹੜੀ ਆਈਡੀ ਆ ਜ਼ਰੂਰ ਦੱਸਣੀ ਪੈਂਦੀ ਬਿਲਕੁਲ। ਤੋ ਜੱਗੀ ਭਾਈ ਆਪਾਂ ਵਾਪਸ ਤੁਹਾਡੇ ਸਵਾਲ ਤੇ ਆਉਨੇ ਆ। ਤੁਹਾਡਾ ਜਿਹੜਾ ਸਵਾਲ ਆ ਇਹ ਬਹੁਤ ਹੀ ਵਧੀਆ ਤੇ ਇੰਪੋਰਟੈਂਟ ਸਵਾਲ ਆ। ਇਸ ਵੇਲੇ ਕਹਿ ਲਓ ਕਿ ਜੇ ਕਿਸੇ ਦੇ ਨਾਲ ਵੀ ਗੱਲ ਹੁੰਦੀ ਆ ਜਾਂ ਕੋਈ ਵੀ ਘਰ ਲੈਣ ਦੇ ਲਈ ਕਾਲ ਕਰਦਾ ਚਾਹੇ ਉਹ ਆਪਣਾ ਮਿੱਤਰ ਕਿਉਂ ਨਾ ਹੋਵੇ ਤੇ ਪਹਿਲਾ ਸਵਾਲ ਇਹੀ ਹੁੰਦਾ ਵਾ ਕਿ ਬਈ ਹੁਣ ਘਰ ਮਹਿੰਗੇ ਬਹੁਤ ਹੋ ਗਏ ਆ ਕੀ ਘਰ ਲੈਣਾ ਚਾਹੀਦਾ ਜਾਂ ਨਹੀਂ ਜੀ। ਸੋ ਮੈਂ ਸਭ ਤੋਂ ਪਹਿਲਾਂ ਤਾਂ ਜਵਾਬ ਦੇ ਦੇਵਾਂ ਫਿਰ ਮੈਂ ਐਕਸਪਲੇਨ ਵੀ ਸਾਰਾ ਕਰ ਦਊਂਗਾ ਆਪਣੀ ਬੁੱਧੀ ਮੁਤਾਬਿਕ ਜੋ ਮੇਰੀ ਜਾਣਕਾਰੀ ਆ ਜੀ। ਸੋ ਇਹਦਾ ਸਵਾਲ ਦਾ ਛੋਟਾ ਜਿਹਾ ਆਨਸਰ ਆ ਕਿ ਜੇ ਤੁਹਾਡੀ ਲੋੜ ਆ ਤੇ ਤੁਸੀਂ ਘਰ ਆਪਣੇ ਲਈ ਲੈ ਰਹੇ ਆ ਆਪਣੇ ਰਹਿਣ ਦੇ ਲਈ ਆਪਣੇ ਪਰਿਵਾਰ ਲਈ ਤੇ ਘਰ ਜਿਹੜਾ ਵਾ ਹੁਣ ਲੈ ਲੈਣਾ ਚਾਹੀਦਾ ਵਾ ਜੀ। ਇਹਦਾ ਜਵਾਬ ਬਿਲਕੁਲ ਇਹ ਆ ਤੇ ਬਾਕੀ ਜੱਗੀ ਭਾਜੀ ਮੈਂ ਕੋਸ਼ਿਸ਼ ਕਰਦਾ ਵਾਂ ਕਿ ਹੋਇਆ ਕੀ ਆ ਕਿ ਦੇਖੋ ਮੈਂ ਆਪਣੇ ਵੱਲੋਂ ਕੋਸ਼ਿਸ਼ ਕਰੂੰਗਾ ਸਮਝਾਉਣ ਦੀ ਜੀ। ਮੰਨ ਲਓ ਕਿ ਜੇ ਘਰ ਜੇ ਤੁਸੀਂ ਅੱਜ ਲੈਂਦੇ ਹੋ $4,00,000 ਦਾ ਮੰਨ ਲਓ ਤੇ ਹੁਣ ਇਸ ਵੇਲੇ ਸਾਰਾ ਕੁਛ ਜਿਹੜਾ ਸਾਰਿਆਂ ਨੂੰ ਪਤਾ ਕਿ ਇੰਟਰਸਟ ਰੇਟ ਲੋ ਆ ਤੇ ਹੁਣ ਮੰਨ ਲਓ ਸਾਲ ਦੇ ਵਿੱਚ ਘਰ ਜਿਹੜਾ ਵਾ ਉਹ ₹4-5 lakh ਦਾ ਹੋ ਜਾਂਦਾ। ਹੁਣ ਆਪਾਂ ਨੂੰ ਪਤਾ ਵਾ ਕਿ ਜਿਸ ਹਿਸਾਬ ਨਾਲ ਮਾਰਕੀਟ ਵੱਧ ਰਹੀ ਆ ਜਾਂ ਘਰਾਂ ਦੀ ਪ੍ਰਾਈਸਿਸ ਆ ਉਹ ਸਾਲ ਦੇ ਵਿੱਚ $1,00,000 ਵੱਧ ਜਾਣਾ ਜੀ। ਸੋ ਉਹ ਸਾਲ ਤੋਂ ਬਾਅਦ ਜੇ ਇੰਟਰਸਟ ਰੇਟ ਜਿਹੜੇ ਆ ਉਹ ਵੱਧ ਜਾਂਦੇ ਆ ਜੀ ਵੱਧ ਜਾਂਦੇ ਆ ਇੰਟਰਸਟ ਰੇਟ ਉਹਦੇ ਨਾਲ ਡਿਪ ਆ ਜਾਂਦੀ ਰੀਅਲ ਸਟੇਟ ਮਾਰਕੀਟ ਦੇ ਵਿੱਚ ਭਾਵ ਕਿ ਘਰਾਂ ਦੀਆਂ ਪ੍ਰਾਈਜ਼ਾਂ ਘਟ ਜਾਂਦੀਆਂ। ਇਹ ਗੱਲ ਨੋਟ ਕਰਨ ਵਾਲੀ ਆ ਉਹ ਘਰ ਜਿਹੜਾ 5 lakh ਤੋਂ ਜੋ ਕਿ 4-5 ਦਾ ਹੋ ਗਿਆ ਸੀ ਸਾਲ ਦੇ ਵਿੱਚ ਉਹ 4-75 ਦਾ ਤੇ ਹੋ ਜਾਊਗਾ ਜਾਂ 4-65 ਦਾ ਤੇ ਹੋ ਜਾਊਗਾ ਜਦੋਂ ਡਿਪ ਆਈ ਪਰ ਉਹ ਬਿਲਕੁਲ ਵੀ 4 lakh ਤੋਂ ਥੱਲੇ ਨਹੀਂ ਹੋਊਗਾ ਨਹੀਂ ਹੋਣਾ। ਹਾਂਜੀ ਇਹ ਲੋਕ ਜਿਹੜੇ ਆ ਨਾ ਕਈ ਵਾਰੀ ਇਹ ਚੀਜ਼ ਦਾ ਧੋਖਾ ਖਾ ਜਾਂਦੇ ਆ ਕਿ ਸ਼ਾਇਦ ਜਦੋਂ ਡਿਪ ਆਈ ਜਾਂ ਇੰਟਰਸਟ ਰੇਟ ਵਧੇ ਜਾਂ ਕਰੋਨਾ ਦਾ ਅਸਰ ਬਿਲਕੁਲ ਘਟ ਗਿਆ ਜਦੋਂ ਤੇ ਸ਼ਾਇਦ ਜਿਹੜੇ ਪ੍ਰਾਈਜ਼ ਆ ਉਹ ਜਿੰਨੇ ਦਾ ਅਜਿਹੀ ਲੈਣਾ ਵਾ ਉਹ ਤੋਂ ਵੀ ਥੱਲੇ ਚਲੇ ਜਾਊਗਾ ਜੀ। ਇੱਦਾਂ ਦਾ ਕੁਛ ਨਹੀਂ ਹੋਣਾ। ਹੁੰਦਾ ਕੀ ਆ ਜੱਗੀ ਭਾਜੀ ਕਿ ਆਪਣੀ ਦੇਖੋ ਆਪਾਂ ਪੰਜਾਬੀ ਹਾਂ ਤੇ ਆਪਣੀ ਕਈ ਵਾਰੀ ਹੁੰਦੀ ਆ ਕਿ ਕਦੀ ਕਿਸੇ ਦੋਸਤ ਨੇ ਕੁਛ ਦੱਸਤਾ
ਸਕੀ ਜਾਂ ਕੋਈ ਭੈਣ ਭਰਾ ਵਾ ਉਹ ਜਾਂ ਰਿਸ਼ਤੇਦਾਰ ਉਹਨੇ ਕੋਈ ਆਪਣੀ ਸਲਾਹ ਦੇ ਦਿੱਤੀ ਜੀ ਚੰਗੀ ਗੱਲ ਹੁੰਦੀ ਆ ਕਿ ਇੱਕ ਦੂਜੇ ਦੀ ਸਲਾਹ ਲੈਣੀ ਪਰ ਇਹ ਵੀ ਪੱਕੀ ਗੱਲ ਆ ਕਿ ਜੇ ਤੁਸੀਂ ਕਿਸੇ ਐਕਸਪਰਟ ਕੋ ਪੁੱਛੋਗੇ ਤੇ ਤੁਹਾਨੂੰ ਜਿਹੜੀ ਜਾਣਕਾਰੀ ਆ ਉਹ ਵਧੀਆ ਤੇ ਬਿਲਕੁਲ ਕਹਿ ਲਓ ਕਿ ਵੀ ਹੰਢਾਈ ਹੋਈ ਐਕਸਪੀਰੀਅੰਸ ਵਾਲੀ ਜਿਹੜੀ ਉਹ ਮਿਲਣੀ ਹੁੰਦੀ ਆ ਜੀ ਬਹੁਤ ਲੋਕ ਇਸ ਚੀਜ਼ ਤੋਂ ਡਰ ਜਾਂਦੇ ਜੱਗੀ ਭਾਜੀ ਕਿ 2008 ਦੇ ਲਾਗੇ ਸਾਗੇ ਜੋ ਅਮਰੀਕਾ 'ਚ ਹੋਇਆ ਸੀ ਜੀ ਆਪਾਂ ਸਾਰੇ ਜਾਣੂ ਆ ਤੋਂ ਕਿ ਰੀਅਲ ਸਟੇਟ ਮਾਰਕੀਟ ਜਿਹੜੀ ਹੈ ਨਾ ਉਹ ਡਿੱਗ ਪਈ ਸੀ ਸਾਰੀ ਬਿਲਕੁਲ ਘਰਾਂ ਦੀਆਂ ਪ੍ਰਾਈਜ਼ਾਂ ਅੱਧੋ ਅੱਧੀ ਹੋ ਗਈਆਂ ਤੇ ਮੋਸਟਲੀ ਲੋਕੀ ਜਿਹੜੇ ਉਸ ਚੀਜ਼ ਤੋਂ ਡਰਦੇ ਆ ਕੁਛ ਐਵੇਂ ਨਾ ਹੋ ਜਾਵੇ ਸੋ ਤੁਹਾਨੂੰ ਤੇ ਮੈਂ ਤੁਹਾਡੇ ਸਰੋਤਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਉਦੋਂ ਕੀ ਹੋਇਆ ਸੀਗਾ ਕਿ ਫਰੋਡ ਬਹੁਤ ਜ਼ਿਆਦਾ ਹੋਇਆ ਸੀਗਾ ਫਰੋਡ ਤੋਂ ਭਾਵ ਕਿ ਰੂਲ ਐਂਡ ਰੈਗੂਲੇਸ਼ਨ ਇੰਨੇ ਸਟ੍ਰਿਕਟ ਨਹੀਂ ਸੀਗੇ ਸੋ ਜੋ ਮੇਰੇ ਅੜਕੇ ਆਇਆ ਉਹੀ ਹੋਇਆ ਤੁਸੀਂ ਮੰਨੋਗੇ ਨਹੀਂ ਜੱਗੀ ਭਾਜੀ ਕਿ ਬਈ ਇੱਕ ਇੱਕ ਘਰ ਤੇ ਕਈਆਂ ਨੇ ਤਿੰਨ ਤਿੰਨ ਚਾਰ ਚਾਰ ਲੋਨ ਲੈ ਲਿਆ ਵੱਡੀਆਂ ਬੈਂਕਾਂ ਹਾਂਜੀ ਵੱਡੀਆਂ ਫਰਮਸ ਸਾਰੇ ਜਿੱਦਾਂ ਇਨਵੋਲਵ ਸੀਗੇ ਉਹ ਘਟਾਲੇ ਦੇ ਵਿੱਚ ਕਹਿ ਲਓ ਤੇ ਫਿਰ ਜਦੋਂ ਉਹ ਇੱਦਾਂ ਕਹਿ ਲਓ ਕਿ ਬਈ ਸੱਚ ਮੂਹਰੇ ਆਇਆ ਤੇ ਸਾਰਾ ਕੁਛ ਡਿੱਗ ਪਿਆ ਜੀ 2008-9-10 ਤੋਂ ਬਾਅਦ ਕੀ ਹੋਇਆ ਕਿ ਜਦੋਂ ਗਵਰਨਮੈਂਟ ਨੂੰ ਇਹ ਮਹਿਸੂਸ ਹੋਇਆ ਹੁਣ ਆਪਾਂ ਇਹ ਸਭ ਜਾਣਦੇ ਹਾਂ ਕਿ ਜਿਹੜੀ ਵੈਸਟਰਨ ਕੰਟਰੀਜ਼ ਦੀ ਗਵਰਨਮੈਂਟ ਆ ਉਹ ਆਪਣੀਆਂ ਗਲਤੀਆਂ ਤੋਂ ਸਿੱਖ ਕੇ ਤੇ ਵਧੀਆ ਕੁਛ ਕਰਦੀ ਆ ਕਿ ਦੁਬਾਰਾ ਉਹ ਕੰਮ ਨਾ ਹੋਵੇ ਦੁਬਾਰਾ ਗਲਤੀ ਨਾ ਹੋਵੇ ਹਾਂਜੀ ਹਾਂਜੀ ਸੋ ਇਹਨਾਂ ਨੇ ਕੀ ਕੀਤਾ ਕਿ 2008-9-10 ਤੋਂ ਬਾਅਦ ਜਦੋਂ ਇਹ ਸਾਰਾ ਕੁਛ ਹੋਇਆ ਇਹਨਾਂ ਨੇ ਨਵੇਂ ਰੂਲ ਐਂਡ ਰੈਗੂਲੇਸ਼ਨਸ ਬਣਾਏ ਹੁਣ ਮੈਂ ਜਿਹੜਾ ਲਾਇਸੈਂਸ ਲਿਆ ਵਾ ਉਹਨੂੰ MLO ਕਹਿੰਦੇ ਆ ਕਿ ਮੌਰਗੇਜ ਲਾਇਸੈਂਸ ਆਫੀਸਰ ਇਹ ਉਦੋਂ ਨਹੀਂ ਸੀ ਜੱਗੀ ਭਾਜੀ ਉਦੋਂ ਜਿਹੜਾ ਵੀ ਜਿਹੜਾ ਜੀ ਕੀਤਾ ਉਹ ਇਹ ਕੰਮ ਕਰ ਲੈਂਦਾ ਸੀ ਅੱਛਾ ਜੀ ਹੁਣ ਉਹਨਾਂ ਨੇ ਕੀ ਕੀਤਾ ਕਿ ਲਾਇਸੈਂਸ ਜਿਹੜੇ ਦੇਣੇ ਸ਼ੁਰੂ ਕੀਤੇ ਤੇ ਨਾਲੇ ਬੈਂਕਾਂ ਦੇ ਨਾਲ ਜਾਂ ਹੋਰ ਅਦਾਰੇ ਦੇ ਨਾਲ ਜਿਹੜੀਆਂ ਲੂਪ ਹੋਲ ਸੀ ਉਹ ਸਾਰੀਆਂ ਬੰਦ ਕਰ ਦਿੱਤੀਆਂ ਅੱਛਾ ਜੀ ਨਾਲ ਦੀ ਨਾਲ ਅਕਾਊਂਟੇਬਿਲਿਟੀ ਕਰ ਦਿੱਤੀ ਅੱਗੇ ਤੇ ਸੀਗਾ ਵੀ ਪਤਾ ਹੀ ਨਹੀਂ ਕੌਣ ਕੀ ਕਰ ਗਿਆ ਤੇ ਅਕਾਊਂਟੇਬਿਲਿਟੀ ਕੋਈ ਨਹੀਂ ਸੀ ਜੀ ਹੁਣ ਕੀ ਆ ਕਿ ਬਈ ਜੇ ਮੰਨ ਲਓ ਪਹਿਲੀ ਗੱਲ ਤਾਂ ਹੋਣਾ ਕੁਛ ਨਹੀਂ ਉਵੇਂ ਦਾ ਕਿਉਂਕਿ ਉਹਨਾਂ ਨੇ ਲੂਪ ਹੋਲ ਸਭ ਬੰਦ ਕਰ ਦਿੱਤੀਆਂ ਜੀ ਦੂਜਾ ਕਿ ਜੇ ਕੋਈ ਗਲਤੀ ਕਰਦਾ ਵੀ ਆ ਐਵੇਂ ਦੀ ਤੇ ਫਿਰ ਜੇ ਮੰਨ ਲਓ ਮੈਂ ਕਰਦਾ ਵਾਂ ਤੇ ਮੈਂ ਅਕਾਊਂਟੇਬਲ ਹੋਣਾ ਨਾਲ ਦੀ ਨਾਲ ਮੇਰੀ ਮੌਰ ਜਿਹੜੀ ਰੀਅਲ ਸਟੇਟ ਕੰਪਨੀ ਉਹ ਵੀ ਜੀ ਫਿਰ ਜੇ ਐਵੇਂ ਦਾ ਕੁਛ ਹੁੰਦਾ ਤਾਂ ਉਹਨਾਂ ਪਿੱਛੇ ਨੂੰ ਜਾ ਕੇ ਉਹ ਬੰਦਿਆਂ ਨੂੰ ਫਿਰ ਫੜਨਾ ਵਾਂ ਜਿਨ੍ਹਾਂ ਨੇ ਇਹ ਕੰਮ ਕੀਤਾ ਹੋਇਆ ਪਰ ਇਹ ਕੰਮ ਨੂੰ ਹਾਂਜੀ ਉਹਨਾਂ ਨੇ ਇਸ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਰੂਲ ਐਂਡ ਰੈਗੂਲੇਸ਼ਨ ਨਵੇਂ ਲਾਅ ਬਣਾਏ ਇਹ ਸਾਰਾ ਕੁਝ ਮੈਨੂੰ ਕਿਵੇਂ ਪਤਾ ਵਾ ਕਿ ਜਦੋਂ ਮੈਂ MLO ਦਾ ਲਾਇਸੈਂਸ ਲਿਆ ਇਹ ਸਾਰਾ ਬੜਾ ਡੀਟੇਲ ਦੇ ਵਿੱਚ ਉਹ ਪੜਾਉਂਦੇ ਆ ਵੀ ਕਿਵੇਂ ਕਿਵੇਂ ਸਾਰਾ ਕੁਝ 2008-9-10 ਚ ਹੋਇਆ ਤੇ ਕਿਵੇਂ ਹੁਣ ਉਹ ਸਾਰਾ ਕੁਝ ਗਵਰਨਮੈਂਟ ਨੇ ਜਿਹੜਾ ਉਹਦੇ ਤੇ ਐਨ ਜਿਹਨੂੰ ਆਪਾਂ ਕਹਿੰਦੇ ਨਾ ਨੱਤ ਜਿਹੜੀ ਨੱਤ ਪਾ ਦਿੱਤੀ ਆ ਉਹ ਜਿਹੜਾ ਕੰਮ ਕਰ ਦਿੱਤਾ ਕਿ ਹੁਣ ਉਵੇਂ ਨਹੀਂ ਹੋ ਸਕਦਾ ਸੋ ਇਹ ਚੀਜ਼ ਮੈਂ ਕੋਈ ਵੀ ਤੁਹਾਡਾ ਸਰੋਤਾ ਜੇ ਇਹ ਸੋਚਦਾ ਵਾ ਕਿ 2008 ਵਾਲਾ ਕੰਮ ਨਾ ਹੋ ਜਾਏ 10 ਵਾਲਾ ਉਹ ਮੈਂ ਬਿਲਕੁਲ ਉਹਨਾਂ ਨੂੰ ਯਕੀਨ ਦਵਾ ਸਕਦਾ ਇੱਕ ਤਰ੍ਹਾਂ ਦਾ ਵੀ ਉਵੇਂ ਦਾ ਕੁਛ ਨਹੀਂ ਹੋਣਾ ਉਵੇਂ ਦੇ ਹੋਣ ਦੀ ਕੋਈ ਸੰਭਾਵਨਾ ਨਹੀਂ ਸੰਭਾਵਨਾ ਕੋਈ ਨਹੀਂ ਮੇਰੀ ਜਾਣਕਾਰੀ ਤੋਂ ਕਿਉਂਕਿ ਮੈਂ ਜੋ ਜਿਵੇਂ ਸਮਝਦਾ ਇਸ ਗੱਲ ਨੂੰ ਜੀ ਸੁਖਵੀਰ ਜੀ ਵੈਸੇ ਚਲੋ ਹਾਂਜੀ ਤੁਸੀਂ ਕੰਪਲੀਟ ਕਰੋ ਹਾਂਜੀ ਹਾਂਜੀ ਮੈਂ ਬਾਕੀ ਇਹ ਦੱਸਣ ਲੱਗਾ ਵੀ ਪ੍ਰਾਈਜ਼ਾਂ ਵਧੀਆ ਕਿਉਂ ਆ ਕਿਉਂਕਿ ਇਹ ਵੀ ਬੜੀ ਵਾਰੀ ਹੋ ਜਾਂਦਾ ਵੀ ਪ੍ਰਾਈਜ਼ਾਂ ਵਧਣ ਦਾ ਕਾਰਨ ਕੀ ਆ ਉਹ 2008 ਨਾਲੋਂ ਹੁਣ ਜਿਹੜਾ ਵਾ ਬਿਲਕੁਲ ਥੋੜਾ ਵੱਖਰਾ ਵਾ ਇੱਕ ਤੇ ਆਪਾਂ ਨੂੰ ਪਤਾ ਕਿ ਇੰਟਰਸਟ ਰੇਟ ਜਿਹੜੇ ਉਹ ਬਹੁਤ ਘੱਟ ਆ ਦੂਜਾ ਇਨਵੈਂਟੋਰੀ ਜਿਹੜੀ ਆ ਉਹ ਬਹੁਤ ਘੱਟ ਗਈ ਜੇ ਆਪਾਂ ਇਕਨੋਮਿਕਸ ਦੇ ਰੂਲ ਤੋਂ ਜਾਣਦੇ ਹਾਂ ਕਿ ਜੇ ਲੋਡ ਜ਼ਿਆਦਾ ਵਾ ਤੇ ਉਹਦੀ ਜਿਹੜੀ ਖਪਤ ਜ਼ਿਆਦਾ ਵਾ ਪਰ ਉਹ ਹੈ ਨਹੀਂ ਚੀਜ਼ ਉਹਦਾ ਪ੍ਰਾਈਸ ਜਿਹੜਾ ਉਹ ਵੱਧ ਜਾਂਦਾ ਵਾ ਜੀ ਬਿਲਕੁਲ ਸੋ ਇਵੇਂ ਹੋ ਗਿਆ ਕਿ ਇੱਕ ਤੇ ਇੰਟਰਸਟ ਰੇਟ ਦੇ ਕਾਰਨ ਇਨਵੈਂਟ ਘਰਾਂ ਦੀ ਪ੍ਰਾਈਸ ਵੱਧ ਗਈ ਦੂਜਾ ਜਿਹੜੀ ਇਨਵੈਂਟੋਰੀ ਆ ਉਹ ਘੱਟ ਗਈ ਆ ਤੇ ਪ੍ਰਾਈਸ ਉਹਦੇ ਨਾਲ ਵੱਧ ਗਈ ਤੀਜਾ ਜਿਹੜਾ ਸਭ ਤੋਂ ਇੰਪੋਰਟੈਂਟ ਆਮ ਲੋਕ ਨਹੀਂ ਸਮਝਦੇ ਉਹ ਆ ਕਿ ਜਿਹੜੀ ਲੰਬਰ ਦੀ ਪ੍ਰਾਈਸ ਆ ਜਾਂ ਬੇਸਿਕਲੀ ਲੰਬਰ ਦੀ ਪ੍ਰਾਈਸ ਜਾਂ ਹੋਰ ਜਿਹੜੀਆਂ ਚੀਜ਼ਾਂ ਘਰ ਬਣਾਉਣ ਨੂੰ ਲੱਗਦੀਆਂ ਉਹ ਪ੍ਰਾਈਸ ਜਿਹੜੀ ਡਬਲ ਹੋ ਗਈ ਡਬਲ ਤੋਂ ਵੀ ਜ਼ਿਆਦਾ ਜੀ ਲੰਬਰ ਦੀ ਮੈਂ ਕਿਤੇ ਪੜ੍ਹ ਰਿਹਾ ਸੁਖਵੀਰ ਜੀ ਲੰਬਰ ਦੀ ਤਾਂ ਮੇਰੇ ਖਿਆਲ 5 ਗੁਣਾ ਜ਼ਿਆਦਾ ਹੋ ਗਈ ਬਿਲਕੁਲ ਜੱਗੀ ਭਾਈ ਤੁਹਾਡੀ ਗੱਲ ਸਹੀ ਮੈਂ ਕਿਹਾ ਥੋੜ੍ਹੀ ਉਨੀ ਕੀ ਰੱਖਾਂ ਹਾਂ ਨਹੀਂ ਮੈਂ ਦੇਖ ਕਰ ਰਿਹਾ ਸੀ ਮੈਂ ਕਿਤੇ ਦੇਖ ਵੈਸੇ ਪੜ੍ਹ ਰਿਹਾ ਸੀ ਅਤੇ ਉਹ ਦੱਸਦੇ ਸੀ ਉਹਦੇ 'ਚ ਕਹਿੰਦੇ ਸੀ ਵੀ ਲੰਬਰ ਦੀ ਪ੍ਰਾਈਸ 1.5 ਸਾਲ ਦੇ ਵਿੱਚ 5 ਗੁਣਾ ਜ਼ਿਆਦਾ ਬਿਲਕੁਲ ਬਿਲਕੁਲ ਹੁਣ ਜੇ ਕੋਸਟ ਕਿਸੇ ਦੀ ਜਿਹੜੀ ਆ ਉਹ ਇੰਨੀ ਜ਼ਿਆਦਾ ਹੋ ਗਈ ਤਾਂ ਤੇ ਉਹਨੇ ਪ੍ਰਾਈਸ ਤੇ ਵਧਣੀ ਵਧਣੀ ਆ ਜੀ ਤੋ ਇਹ ਚੀਜ਼ਾਂ ਇਨਵੈਂਟੋਰੀ ਕਹਿ ਲਓ ਕਿ ਵੀ ਪੂਰੀ ਹੋਣ ਨੂੰ ਜਾਂ ਕਹਿ ਲਓ ਲੰਬਰ ਦੀ ਪ੍ਰਾਈਸ ਘਟਣ ਨੂੰ ਜਾਂ ਹੋਰ ਮਟੀਰੀਅਲ ਦੀ ਆਪਾਂ ਚੰਗੀ ਤਰ੍ਹਾਂ ਜਾਣਦੇ ਵੀ ਬੜਾ ਔਖਾ ਹੁੰਦਾ 4-5 ਸਾਲ ਲੱਗਣਗੇ ਮੈਨੂੰ ਲੱਗਦਾ ਘਰ ਕਦੀ ਆਪਾਂ ਦੇਖਿਆ ਤਾਂ ਨਹੀਂ ਕਿ ਵੀ ਲੰਬਰ ਦੀ ਪ੍ਰਾਈਸ ਜਾਂ ਇੱਦਾਂ ਦੀਆਂ ਚੀਜ਼ਾਂ ਦੀ ਪ੍ਰਾਈਸ ਘਟੇ ਚਲੋ ਜੇ ਘਟਦੀ ਵੀ ਆ ਤੇ ਇਨਵੈਂਟੋਰੀ ਵੱਧਦੀ ਆ
ਤੇ ਬੜਾ ਲੰਮਾ ਸਮਾਂ ਲੱਗ ਜਾਊਗਾ 4-5 ਸਾਲ ਜੀ ਤੇ ਫਿਰ ਆਪਾਂ ਨੂੰ ਇਹ ਸੋਚਣਾ ਚਾਹੀਦਾ ਕਿ ਜੇ 4 ਲੱਖ ਦਾ ਅੱਜ ਮੈਂ ਘਰ ਲਿਆ ਵਾ ਤੇ 5 ਸਾਲਾਂ ਨੂੰ ਉਹਦੀ ਐਕਵਿਟੀ ਕਿੰਨੀ ਵੱਧ ਗਈ ਭਾਵ ਕਿ ਜਿਹੜੇ ਤੁਸੀਂ ਪੈਸੇ ਦੇ ਰਹੇ ਆ ਉਹਦੇ ਨਾਲ ਕਿੰਨੇ ਵਿੱਚ ਪੈਸੇ ਸਾਲ ਪਰ ਸਾਲ ਜਮ੍ਹਾਂ ਹੋਈ ਗਏ ਉਹ ਤੁਹਾਡੇ ਹੀ ਪੈਸੇ ਆ ਸੋ ਮੈਂ ਤੇ ਫਿਰ ਅਖੀਰ ਇਹ ਕਹੂੰਗਾ ਕਿ ਆ ਸਾਰਾ ਕੁਝ ਦੱਸਣ ਤੋਂ ਬਾਅਦ ਜੇ ਤੁਹਾਡਾ ਮਨ ਬਣਦਾ ਘਰ ਲੈਣ ਦਾ ਤੇ ਤੁਹਾਡੀ ਲੋੜ ਆ ਭਾਵ ਕਿ ਤੁਸੀਂ ਉਹਦੇ ਵਿੱਚ ਰਹਿਣਾ ਵਾ ਤੇ ਲੰਮੇ ਸਮੇਂ ਲਈ ਰਹਿਣਾ ਫਿਰ ਪ੍ਰਾਈਸ ਨੂੰ ਨਾ ਦੇਖੋ ਉੱਤੇ ਜਾ ਰਹੀ ਆ ਤੇ ਘਰ ਜਿਹੜਾ ਉਹ ਲੈ ਲੈਣਾ ਚਾਹੀਦਾ ਬਿਲਕੁਲ ਜੀ ਸੁਖਵੀਰ ਜੀ ਇੱਕ ਜਿਹੜੇ ਤੁਸੀਂ ਇਹ ਤਾਂ ਦੱਸਤਾ ਵੀ ਕਿਉਂ ਨਹੀਂ ਪੈ ਉਹ 2008 ਵਾਲੀ ਹਾਲਾਤ ਆਏ ਪਰ ਲੋਕਾਂ ਦੇ ਦਿਮਾਗ 'ਚ ਬਹੁਤ ਸੀ ਇਹ ਕਿ ਵੀ ਰੁਕ ਜਾਓ ਘਰ ਇੱਥੇ ਰੁਲਦੇ ਫਿਰਨੇ ਮੈਂ ਵੀ ਮੈਨੂੰ ਵੀ ਤੁਸੀਂ ਹੁਣ ਘਰ ਦਵਾਇਆ ਜ਼ੈਂਡਰ ਨਹੀਂ 5-4 ਮਹੀਨੇ ਪਹਿਲਾਂ ਤਾਂ ਮੈਨੂੰ ਵੀ ਜਦੋਂ ਮੈਂ ਘਰ ਲੈਣ ਲੱਗਾ ਤਾਂ ਮੈਨੂੰ ਕਈਆਂ ਲੋਕਾਂ ਨੇ ਕਿਹਾ ਉਹ ਰੁਕ ਜਾ ਹਜੇ ਦੇਖੀ ਚੱਲ ਤੂੰ 5-7 ਮਹੀਨੇ ਬਾਅਦ ਬਣਦਾ ਕੀ ਹੈ ਅਤੇ ਘਰ ਇੱਥੇ ਰੁਲਦੇ ਫਿਰਨੇ ਆ ਉਹਨਾਂ ਦੀ ਇਹ ਸੋਚ ਕਿਉਂ ਸੀ ਅਤੇ ਉਹ ਨੌਬਤ ਕਿਉਂ ਨਹੀਂ ਆਈ ਇਹ ਵੀ ਇੱਕ ਸਵਾਲ ਹੈ ਹਾਂਜੀ ਬਿਲਕੁਲ ਦੇਖੋ ਕਈ ਵਾਰੀ ਕੀ ਹੁੰਦਾ ਵਾ ਆਪਾਂ ਪੰਜਾਬੀ ਦੀ ਕਹਾਵਤ ਹੈ ਨੀਮ ਹਕੀਮ ਖਤਰਾ ਜਾਨ ਜੀ ਤੇ ਕਈ ਵਾਰੀ ਬੰਦਾ ਜਿਹੜਾ ਵਾ ਉਹ ਕਹਿੰਦੇ ਹੁੰਦੇ ਨਾ ਦੁੱਧ ਦਾ ਸੜਿਆ ਤੇ ਲੱਸੀ ਨੂੰ ਵੀ ਫੁੱਕਾ ਮਾਰਦਾ ਜੀ ਹਾਂਜੀ ਉਹ 2008 ਦੇ ਵਿੱਚ ਜਿਹਨੇ ਜਿਹੜੇ ਭਰਾਵਾਂ ਦੇ ਨਾਲ ਜਾਂ ਕਹਿ ਲਓ ਭੈਣਾਂ ਦੇ ਨਾਲ ਜਾਂ ਪਰਿਵਾਰਾਂ ਦੇ ਨਾਲ ਇਵੇਂ ਹੋਇਆ ਉਹ ਇੰਨਾ ਜ਼ਿਆਦਾ ਡਰ ਗਏ ਕਿ ਉਹ ਕਿਸੇ ਨੂੰ ਸਲਾਹ ਵੀ ਦਿੰਦੇ ਆ ਨਾ ਹੁਣ ਜਦੋਂ ਤੇ ਹਵਾਲਾ ਜਿਹੜਾ 2008 ਜਾਂ 9 ਦਾ ਦੇ ਦਿੰਦੇ ਆ ਜੀ ਤੋ ਇਹ ਕਾਰਨ ਆ ਨਾ ਕਿ ਵੀ ਆਪਣੇ ਜਿਹੜੇ ਰਿਸ਼ਤੇਦਾਰ ਜਾਂ ਕੋਈ ਵੀ ਭੈਣ ਭਰਾ ਉਹਨੂੰ ਪੂਰੀ ਨੌਲੇਜ ਨਹੀਂ ਹੁੰਦੀ ਉਸ ਚੀਜ਼ ਦੀ ਉਹ ਫਿਰ ਆਪਣੀ ਸਲਾਹ ਉਸ ਹਿਸਾਬ ਨਾਲ ਉਹ ਹਵਾਲਾ ਦੇ ਕੇ ਦੇ ਦਿੰਦਾ ਜਿਹਦੇ ਨਾਲ ਜਿਹਨੇ ਘਰ ਲੈਣਾ ਉਹ ਵੀ ਡਰ ਜਾਂਦਾ ਸੋ ਮੈਂ ਜਿਵੇਂ ਮੈਂ ਜੋ ਪੜ੍ਹਿਆ ਵਾ ਸਮਝਿਆ ਵਾ MLO ਦੇ ਲਾਇਸੈਂਸ ਲੈਂਦਿਆਂ ਹੋਇਆ ਅੱਗੇ ਵੀ ਮੈਂ ਦੱਸਿਆ ਕਿ ਇਹਨਾਂ ਨੇ ਗਵਰਨਮੈਂਟ ਨੇ ਕਹਿ ਲਓ ਜਾਂ ਬੜੇ ਅਦਾਰਿਆਂ ਨੇ ਜਿਹੜੇ ਰੀਅਲ ਸਟੇਟ ਨਾਲ ਸੰਬੰਧਿਤ ਆ ਬੜੇ ਰੂਲਸ ਐਂਡ ਰੈਗੂਲੇਸ਼ਨ ਸਟ੍ਰਿਕਟ ਕਰ ਦਿੱਤੇ ਇਗਜ਼ਾਮਪਲ ਦੇ ਤੌਰ ਤੇ ਜੱਗੀ ਭਾਜੀ ਕਿ ਅੱਗੇ ਕੀ ਹੁੰਦਾ ਸੀ 2008 ਦੇ ਲਾਗੇ ਛਾਗੇ ਕਿ ਤੁਸੀਂ ਜਿੰਨੀ ਰਕਮ ਕਹਿ ਦਿੱਤੀ ਉਨੀ ਅਗਲੇ ਨੇ ਪਾ ਦਿੱਤੀ ਮੰਨ ਲਓ ਤੁਸੀਂ ਮੈਨੂੰ ਕਹਿੰਦੇ ਸੁਖਬੀਰ ਸਿੰਘ ਘਰ ਲੈਣਾ ਤੇ ਮੇਰੀ ਕੋਈ ਨੀ ਇਨਕਮ $1,00,000 ਪਾ ਦਿਓ ਤੇ ਮੈਂ $1,00,000 ਪਾ ਦੂੰਗੀ ਤੇ ਕੋਈ ਵੈਰੀਫਿਕੇਸ਼ਨ ਨਹੀਂ ਹੋਣੀ ਕੁਛ ਵੀ ਨਹੀਂ ਹੋਣਾ ਤੇ ਤੁਹਾਨੂੰ ਜਿਹੜਾ ਲੋਨ ਮਿਲ ਜਾਂਦਾ ਸੀ ਮੇਰੇ ਕਹੇ ਤੇ ਜੀ ਹੁਣ ਕੀ ਹੁੰਦਾ ਜੱਗੀ ਭਾਜੀ ਕਿ ਜੇ ਪਹਿਲੀ ਗੱਲ ਇਹ ਆ ਕਿ ਤੁਸੀਂ $1,00,000 ਕਹਿੰਦੇ ਹੋ ਮੈਂ ਪਾ ਦਿੱਤੀ ਤੁਹਾਨੂੰ ਅਪਰੂਵ ਕਰਨੀ ਪੈਣੀ ਆ ਚਾਹੇ ਤੁਸੀਂ ਟੈਕਸ ਰਿਟਰਨ ਦੀ ਕਾਪੀ ਦਿਓਗੇ ਜਾਂ ਆਪਣਾ ਕੋਈ W2 ਦਿਓਗੇ ਜਾਂ ਕੋਈ ਪੇ ਸਟੱਬ ਦਿਓਗੇ ਬਿਲਕੁਲ ਉਹ ਦੇਣ ਦੇ ਬਾਵਜੂਦ ਵੀ ਕਿ ਉਹਨਾਂ ਨੇ ਫਿਰ ਟੈਕਸ IRS ਦੇ ਨਾਲ ਉਹਨਾਂ ਨੇ ਵੈਰੀਫਾਈ ਕਰਨਾ ਵੀ ਕੀ ਇਹ ਟੈਕਸ ਰਿਟਰਨ ਸਹੀ ਆ ਮੇਰੀ ਇਨਕਮ ਜਾਂ ਮੰਨ ਲਓ ਕਿ ਜੇ ਤੁਸੀਂ W2 ਦਿੱਤਾ ਵਾ ਜਾਂ ਕੋਈ ਆਪਣਾ ਚੈੱਕ ਸਟੱਬ ਦਿੱਤਾ ਵਾ ਉਹਨਾਂ ਨੇ ਤੁਹਾਡੇ ਇੰਪਲੋਇਰ ਨੂੰ ਕਾਲ ਕਰਕੇ ਉਹ ਵੀ ਨੰਬਰ ਉਹਨਾਂ ਨੇ ਗੂਗਲ ਤੋਂ ਲੱਭਣਾ ਤੁਹਾਡਾ ਦਿੱਤਾ ਹੋਇਆ ਨੰਬਰ ਨਹੀਂ ਕਰਨਾ ਅੱਛਾ ਇਹ ਵੀ ਹੈ ਵੀ ਨੰਬਰ ਮੈਂ ਦੇ ਦਿੱਤਾ ਜੀ ਸੁਖਵੀਰ ਸਿੰਘ ਉਹਨਾਂ ਦਾ ਵੀ ਸੁਖਵੀਰ ਮੇਰੇ ਓਨਰ ਨੇ ਤੇ ਇਹਨਾਂ ਗੱਲ ਕਰ ਲਓ ਉਹ ਨਹੀਂ ਹੈ ਉਹ ਨਹੀਂ ਹੈ ਬਿਲਕੁਲ ਵੀ ਉਹਨਾਂ ਨੇ ਗੂਗਲ ਤੋਂ ਆਪ ਨੰਬਰ ਲੱਭ ਕੇ ਉੱਥੇ ਕਾਲ ਕਰਕੇ ਤੇ ਤੁਹਾਡੀ ਜਿਹੜੀ ਇੰਪਲੋਇਮੈਂਟ ਆ ਉਹਦੀ ਵੈਰੀਫਿਕੇਸ਼ਨ ਹੋਣੀ ਆ ਪੂਰੇ ਤਰੀਕੇ ਦੇ ਨਾਲ ਸੋ ਉਹ ਜਿਹੜਾ 2008-9-10 ਵਾਲਾ ਕੰਮ ਸੀਗਾ ਉਹ ਮੈਂ ਪੱਕੇ ਤੌਰ ਤੇ ਆਪਣੇ ਵੱਲੋਂ ਜੋ ਮੈਨੂੰ ਸਮਝ ਆ ਮੈਂ ਕਹਿ ਸਕਦਾ ਕਿ ਉਹ ਦੁਬਾਰਾ ਨਹੀਂ ਹੋ ਸਕਦਾ ਹੋਰ ਜੋ ਕੁਝ ਹੋ ਜਵੇ ਉਹ ਵੱਖਰੀ ਗੱਲ ਆ ਪਰ ਉਹ ਨਹੀਂ ਹੋ ਸਕਦਾ ਦੁਬਾਰਾ ਜੀ ਬਿਲਕੁਲ ਬਹੁਤ ਵਧੀਆ ਇੱਕ ਵੱਖਰੀ ਤਰ੍ਹਾਂ ਦੀ ਜਾਣਕਾਰੀ ਅੱਜ ਸਾਡੇ ਦਰਸ਼ਕਾਂ ਨੂੰ ਮਿਲੀ ਹੈ ਕਿਉਂਕਿ ਅਜੇ ਵੀ ਬਹੁਤ ਸਾਰੇ ਲੋਕ ਸੋਚਦੇ ਸੀ ਘਰ ਮਹਿੰਗੇ ਹੋਏ ਹੁਣ ਕੋਈ ਫਾਇਦਾ ਨਹੀਂ ਵੀ ਛੇਤੀ ਸਸਤੇ ਹੋਣਗੇ ਛੇਤੀ ਵਾਲਾ ਕੋਈ ਕੰਮ ਨਹੀਂ ਨਜ਼ਰ ਆ ਰਿਹਾ ਨੇੜੇ ਤੇੜੇ ਸਾਹਮਣੇ ਕਹਿੰਦੇ ਵੀ ਉੜਦੀ ਧੂੜ ਦਿਸੇ ਬਹੁਤਾ ਯਾਰ ਦਾ ਨਜ਼ਰ ਨਾ ਆਵੇ ਉਹ ਗੱਲ ਆ ਵੀ ਧੂੜ ਹੀ ਦਿਸਦੀ ਉੜਦੀ ਵੀ ਛੇਤੀ ਸਸਤੇ ਹੋਣਗੇ ਐਸਾ ਹੋਣਾ ਕੁਛ ਨਹੀਂ ਅਤੇ ਸੁਖਵੀਰ ਪਟਾਲ ਜੀ ਅਸੀਂ ਇੱਕ ਬ੍ਰੇਕ ਲਵਾਂਗੇ ਬ੍ਰੇਕ ਤੋਂ ਬਾਅਦ ਫਿਰ ਜਾਣਕਾਰੀ ਜਿਹੜੀ ਹੈ ਜੀ ਅਸੀਂ ਮੋਰਗੇਜ ਦੀ ਫਾਈਨੈਂਸ ਦੀ ਰੀਫਾਈਨੈਂਸ ਦੀ ਵੀ ਤੁਹਾਡੇ ਕੋਲ ਲੈਣੀ ਚਾਹਾਂਗੇ ਤੁਸੀਂ ਮੋਰਗੇਜ ਲੋਨ ਆਫਿਸਰ ਹੋ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹੋ ਮੋਰਗੇਜ ਦਾ ਰੀਅਲ ਸਟੇਟ ਦਾ ਜੁੜੇ ਹੋਏ ਜ਼ੈਂਡ ਦੇ ਨਾਲ ਅਤੇ ਬ੍ਰੇਕ ਤੋਂ ਬਾਅਦ ਅਸੀਂ ਤੁਹਾਡੇ ਕੋਲੋਂ ਮੋਰਗੇਜ ਦੀ ਜ਼ਰੂਰ ਜਾਣਕਾਰੀ ਲਵਾਂਗੇ ਇੱਦਾਂ ਹੀ ਤੁਸੀਂ ਸਾਡੇ ਨਾਲ ਜੁੜੇ ਰਹੋ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਸਾਡੇ ਦਰਸ਼ਕ ਵੀ ਜਿਹੜੇ ਇਸ ਤਰ੍ਹਾਂ ਨਾਲ ਜੁੜੇ ਰਹਿਣ ਸੁਖਬੀਰ ਸਿੰਘ ਪੰਡਾਲ ਅਲੈਗਜ਼ੈਂਡਰ ਮੋਰਗੇਜ ਤੋਂ ਸਾਨੂੰ ਅੱਜ ਜਾਣਕਾਰੀ ਦੇ ਰਹੇ ਨੇ ਬਹੁਤ ਵਧੀਆ ਬ੍ਰੇਕ ਤੋਂ ਬਾਅਦ ਵੀ ਉਹਨਾਂ ਕੋਲੋਂ ਜਾਣਕਾਰੀ ਲਵਾਂਗੇ ਦੇਖਦੇ ਰਹੋ ਜਸ ਪੰਜਾਬੀ ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਹਾਜ਼ਰ ਹੈ ਬਹੁਤ ਹੀ ਭਰਪੂਰ ਜਾਣਕਾਰੀ ਵਾਲਾ ਪ੍ਰੋਗਰਾਮ ਖਾਸ ਤੌਰ 'ਤੇ ਅੱਜ ਕੱਲ੍ਹ ਘਰ ਖਰੀਦਣ ਅਤੇ ਘਰ ਵੇਚਣ ਦੀ ਜਿਹੜੀ ਬਹੁਤ ਵੱਡੀ ਦੌੜ ਲੱਗੀ ਹੋਈ ਹੈ ਬਹੁਤ ਸਾਰੇ ਲੋਕਾਂ ਦਾ ਘਰ ਵੇਚਣ ਦਾ ਕੋਈ ਮੂਡ ਨਹੀਂ ਸੀ ਲੇਕਿਨ ਮਾਹੌਲ ਦੇਖ ਕੇ ਉਹਨਾਂ ਨੇ ਵੇਚ ਕੇ ਅਤੇ ਕਿਤੇ ਹੋਰ ਲੈ ਰਹੇ ਆ ਜਾਂ ਘਰ ਲੋਕਾਂ ਨੇ ਵੇਚ ਕੇ ਹਜੇ ਕਿਰਾਏ 'ਤੇ ਰਹਿਣਾ ਸ਼ੁਰੂ ਕਰਤਾ ਸੁਖਵੀਰ ਜੀ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਸਵਾਗਤ ਹਾਂਜੀ ਸਤਿ ਸ਼੍ਰੀ ਅਕਾਲ ਫਿਰ ਜੱਗੀ ਭਾਜੀ ਅਤੇ ਅੱਛਾ ਜੀ ਅਸੀਂ ਗੱਲ ਕਰੀਏ ਰੀਫਾਈਨੈਂਸ ਵਾਲਿਆਂ ਦਾ ਕੀ ਮਾਹੌਲ ਹੈ ਜੀ ਅੱਜ ਕੱਲ੍ਹ ਕੀ ਅਪਡੇਟ ਹੈ
हाँ जी, रीफाइनेंस का जोड़ा वा वो भी बहुत अपन कॉल्स वगैरह आँदी, इंट्रस्ट रेट जो लो आया इस वेले, एक बार थोड़ा जा उत्ते पिया सीगा फिर थले आ गया, एवं फ्लक्चुएट कर रहा वा, पर फिर भी जोड़ा इंट्रस्ट रेट है वो बिल्कुल बहुत थोड़ा वा, स्पैशली जे आप 15 साल की मॉर्गेज जी रीफाइनेंस कराने तो इंट्रस्ट रेट बहुत थले चले जाता, रीफाइनेंस कराने इस वेले सुनहरी मौका वा, जे कोई हजे नहीं करा सकिया तो जरूर करवाना चाहिए। ते नवे घर फाइनेंस कराने? हाँ जी, नवे घर भी इवें ही आ के भी इंट्रस्ट रेट जोड़ा वा लो वा बहुत ज़्यादा, इन्ना मैं जरूर कहूँगा कि जे तुम रीफाइनेंस करा वा घर नव तो अपना होमवर्क जोड़ा वा जरूर करना चाहिए वा, भाव के पता होना चाहिए वा मैं मेरी इनकम कि मतलब मैं की चाहिए वा ये ता कि या टैक्स भरना हो, टैक्स भरने तो पहला अपने लोन ऑफिसर ना या रियल स्टेट स्पैशली लोन ऑफिसर ना जी गलबात कर लो, ता कि जोड़ा लोन वाला काम आ रीफाइनेंस कराने का या नव घर लैन का वो बड़ा सौखा हो जाए, तो वधिया तरीके दे नाल ताड़ा जोड़ा वो काम फिर इनू आप कही वा स्विफ्टली हो जाता है। तो की मुढ़ले पेपर कि चाहिए जी, मुढ़ले जी आप कहने स्टार्टिंग करने वास्ते कि चीज़ा ध्यान रखना चाहिए जी रीफाइनेंस वाले तो नवे फाइनेंस वाले? हाँ जी, दो तीन चीज़ों की लड़ है, तो एक तो ये बहुत जरूरी है कि जो 1099 या W2 लै रहे हैं तो फिर तो पिछले साल की टैक्स रिटर्न हो, एक साल की टैक्स रिटर्न के नाल दी नाल जो लेटेस्ट पे स्टब हो जी जरूरी है, ये दो चीज़ें जड़ियाँ वा, एक तो टैक्स रिटर्न हो गई, एक जरा लेटेस्ट आ करंट ईयर का पे स्टब आ, ये दो चीज़ा होनी जरूरी है जी। नाल दी नाल ताड़ी जड़ी कह लो कि मॉर्गेज स्टेटमेंट करंट मॉर्गेज स्टेटमेंट है ये होनी जरूरी है, ये जो तीन चीज़ा आप लोन ऑफिसर नूं दिंदे आ ते वो फिर तुहानू जिहड़ा दस दिंदा वा कि तुसीं कित्थे कि स्टैंड करदे आ, तुहाडा जिहड़ा क्रैडिट आ वो पुल किया जा सकता वा, ते जे तुहाडा स्कोर वधिया होवे ते फिर सारा कुछ जिहड़ा वो वधिया वधिया चल जांदा, नाल होर चीज़ां दी लोड़ पैणी आ पर वो आप बाद दे विच उहदे बारे गल्लबात कर सकदे, पर ये तीन चार चीज़ां जे आपां नूं मिल जाण ते आपां फिर रीफाइनेंस ते मॉर्गेज बारे नवीं मॉर्गेज बारे जिहड़ी आ बड़े वधिया तरीके अगले नूं राय दे सकदे आ या दस सकदे ते तुसीं कित्थे स्टैंड करदे आ। बिल्कुल जी बिल्कुल, तुसीं तीन चार चीज़ें नाल दस देना, और मेरे ख्याल दे जिवें मोहन चीमा भाजी गल करदे हुंदे वी 80% तां तुहानूं उदों ही आइडिया हो जांदा, ते मुड़ के फाइल ही तुसीं तां फड़दे हो जे ओह कम सिरे लगना होवे, अदरवाइज तुसीं जवाब दे दिंदे हो, ये एक बड़ी चंगी गल है। हाँ जी जगी भाजी, देखो मैं अपने बारे या जेंडर मॉर्ग बारे ये पक्का कहूँगा कि भी जे सानूं कोई कॉल करदा मैं यकीन दवा सकदा उहनां नूं कि भाई असीं अपने हित नूं पिछे रख के जिहड़ा साडा कस्टमर है उहदे हित नूं पहल दिंदे आ, ते लालच रहित बिल्कुल काम करदे आ, कोई सानू इस तरीके नहीं हुंदा कि भी सानू सब तो जरूरी यह हुंदा कि साडा जिहड़ा कस्टमर आ उहदा फायदा कित्थे हो रहा वा, किवें असीं वध तों वध उहनूं पैसे जिहड़े बचा सकदे आ, ते साडी जिहड़ी सलाह हो बिल्कुल सच्ची ते सुची होऊगी, इह मैं पक्के तौर ते कह सकदा। ते एक नाल ये भी जरूरी है रीफाइनेंस कराने चाहे नवा घर फाइनेंस कराने हुणे हुणे करा लेना चाहिए, तो मोहन चीमा भाजी जो इंटरव्यू गल करते होंगे भी जो कोई गड्डी सड़क पर जाती गर्म हो जाए ज़्यादा फिर रोक के उत्ते ठंडा पानी पाना पैंदा, तो उही हाल हुण पूरा गर्म होया जिहड़ा मॉर्गेज का पूरा गर्म हो के ओवरहीट होने वाला काम होया रियल एस्टेट का, तो उन्होंने हुण ठंडा छट्टा जिहड़ा वह गवर्नमेंट ने ब्याज का ही देना इंटरेस्ट। देखो पहला काम क्योंकि हुंदा की है कि जदों प्राइज जितियां घट वध जाण इंटरेस्ट रेट जिहड़ा वा लो हो ही जावे, इनफ्लेशन बहुत ज्यादा हुंदी आ, आपां देखदे वी आ कि हर चीज़ का मुल जिहड़ा वधी जा रहा वधी जा रहा, तो किते ना किते जाके गवर्नमेंट ने इंटरेस्ट रेट वो वधाउणी आ क्योंकि इनफ्लेशन नूं ठल पाउण नूं जिहड़ा इंटरेस्ट रेट आ वो वधाउणा पैणा, ते सो जिवें तुसीं कह रहे हां कि हुण गड्डी जिहड़ी वो गर्म आ, ते बिल्कुल जे किसी ने फायदा नहीं लिया ते फायदा जिहड़ा वो रीफाइनेंस दा या घर लैण दा वो लै लेना चाहिए। अच्छा असी गल की 1099 या W2 वाले की, तो एक तो बिना भी एक कैटागरी हैगी है जी जिन्हों का ना 1099 चाहे ना हैगा W2, सैल्फ इंपलाय कह लो चाहे कोई अपना बिजनेस काम धंधा करता बंदा जरा वास्ते की फॉर्मैलिटीज़ है? हाँ जी जो अपने जगी भाजी 1099 की गल कर वो एक सैल्फ इंपलाय का, हाँ जी बिजनेस भाव की होंगे, मान लो मैं ट्रक चलाना वा ना
ਤੇ ਮੈਂ ਕਿਸੇ ਕੰਪਨੀ ਨਾਲ ਕੰਮ ਕਰਦਾ ਤੇ ਮੈਨੂੰ ਉਹਨਾਂ ਨੇ ਇੰਡੀਪੈਂਡੈਂਟ ਆਪਣਾ ਕੰਟਰੈਕਟਰ ਰੱਖਿਆ ਹੋਇਆ ਵਾ ਤੇ ਮੈਨੂੰ ਉਹਨਾਂ ਇੰਪਲੋਈ ਨਹੀਂ ਰੱਖਿਆ ਆਪਣਾ ਤੇ ਫਿਰ ਐਂਡ ਆਫ ਦਾ ਈਅਰ ਉਹ ਮੇਰਾ ਟੈਕਸ ਕੋਈ ਨਹੀਂ ਕੱਟਦੇ ਤੇ 1099 ਤੇ ਆ ਦੂਜੀ ਗੱਲ ਰਹੀ ਕਿ ਸੈਲਫ ਇੰਪਲੋਇਡ ਦੀ ਜਿੱਦਾਂ ਹੁਣ ਮੰਨ ਲਓ ਕਿ ਕਿਸੇ ਕੋਲ ਲਿਕਵਿਡ ਸਟੋਰ ਆ ਜਾਂ ਗੈਸ ਸਟੇਸ਼ਨ ਆ ਬਿਜ਼ਨਸ ਜਾਂ ਭਾਵੇਂ ਆਪਣਾ ਟਰੱਕ ਆ ਤੇ ਆਪਣਾ ਹੀ ਉਹ ਕੰਮ ਕਰਦਾ ਵਾ ਫਿਰ ਕੀ ਹੁੰਦਾ ਵਾ ਕਿ ਤੁਹਾਡੀ ਜਿਹੜੀ ਟੈਕਸ ਰਿਟਰਨ ਹੈ ਉਹਦੇ ਵਿੱਚ ਸਕੈਜੂਅਲ ਸੀ ਹੁੰਦਾ ਵਾ ਅੱਛਾ ਸਕੈਜੂਅਲ ਸੀ ਜਿਹੜਾ ਵਾ ਉਹ ਫਿਰ ਤੁਹਾਡੀ ਇਨਕਮ ਬਾਰੇ ਪੂਰਾ ਦੱਸਦਾ ਵਾ ਕਿ ਤੁਹਾਡੀ ਗ੍ਰੋਸ ਇਨਕਮ ਇੰਨੀ ਹੋਈ ਆ ਤੁਹਾਨੂੰ ਮਤਲਬ ਕੰਮ ਤੋਂ ਇੰਨੇ ਪੈਸੇ ਜਿਹੜੇ ਟੋਟਲ ਬਣੇ ਇੰਨਾ ਤੁਹਾਡਾ ਖਰਚਾ ਹੋਇਆ ਇੰਨਾ ਤੁਹਾਡਾ ਗੈਸ ਦੇ ਹੋ ਗਿਆ ਮਤਲਬ ਜੋ ਵੀ ਤੁਸੀਂ ਖਰਚੇ ਪਾਏ ਉਹ ਸਾਰੇ ਵਿੱਚ ਆਊਟਲਾਈਨ ਹੋ ਜਾਂਦੇ ਆ ਜੇ ਕੋਈ ਡੈਪਰੀਸ਼ੀਏਸ਼ਨ ਆ ਉਹ ਨਿਕਲ ਜਾਂਦੀ ਆ ਤੇ ਫਿਰ ਐਂਡ ਦੇ ਵਿੱਚ ਆ ਜਾਂਦਾ ਵੀ ਤੁਹਾਡੀ ਜਿਹੜੀ ਟੋਟਲ ਇਨਕਮ ਆ ਉਹ 30,000 ਦੀ ਜਾਂ 40 ਦੀ ਜਾਂ ਜਿੰਨੀ ਵੀ ਉਹ ਹੈਗੀ ਆ ਖਰਚੇ ਕੱਢ ਕੇ ਸੋ ਜਿਹੜੇ ਸੈਲਫ ਇੰਪਲੋਇਡ ਤੁਸੀਂ ਕਹਿ ਰਹੇ ਆ ਉਹਨਾਂ ਦੇ ਲਈ ਫਿਰ ਕੀ ਆ ਕਿ ਸਕੈਜੂਅਲ ਸੀ ਜਿਹੜਾ ਉਹ ਪਿਛਲੇ ਸਾਲ ਦਾ ਬਹੁਤ ਜ਼ਰੂਰੀ ਹੁੰਦਾ ਤੇ ਜੇ ਇੱਕ ਹੋਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਜੇ ਤਾਂ ਤੁਸੀਂ ਸੇਮ ਟ੍ਰੇਡ ਦੇ ਵਿੱਚ 5 ਸਾਲ ਤੋਂ ਕੰਮ ਕਰ ਰਹੇ ਆ ਜੀ ਤੇ ਹੋ ਸਕਦਾ ਤੁਹਾਡੀ ਫਿਰ 1 ਸਾਲ ਦੀ ਟੈਕਸ ਰਿਟਰਨ ਜਿਹੜੀ ਉਹ ਚੱਲ ਜਾਵੇ ਜੇ ਮੰਨ ਲਓ ਤੁਸੀਂ ਨਵੇਂ ਨਵੇਂ ਟਰੱਕ ਚਲਾਉਂਦੇ ਆ ਜਾਂ ਤੁਹਾਨੂੰ ਹਜੇ ਥੋੜਾ ਟਾਈਮ ਹੀ ਹੋਇਆ 2 ਸਾਲ ਹੀ ਤੇ ਬਹੁਤ ਵਾਰੀ ਹੋ ਸਕਦਾ ਕਿ ਉਹ 2 ਸਾਲ ਦੀ ਟੈਕਸ ਰਿਟਰਨ ਤੁਹਾਡੇ ਕੋਲ ਮੰਗਣ ਅੱਛਾ ਉਹਦੀ ਫਿਰ ਐਵਰੇਜ ਆਊਟ ਕਰ ਲੈਂਦੇ ਆ ਕਿ 2019 'ਚ ਮੰਨ ਲਓ ਤੁਹਾਡੀ ਇਨਕਮ ਸੀਗੀ 30,000 ਤੇ ਹੁਣ ਹੋ ਗਈ ਤੁਹਾਡੀ ਜਿਹੜੀ ਆ 50,000 ਉਦੋਂ ਫਿਰ ਐਡ ਕਰਕੇ ਵੀ ਟੋਟਲ 80,000 ਹੋ ਗਈ ਤੇ 2 ਨਾਲ ਡਿਵਾਈਡ ਕਰਕੇ ਜਿਹੜੀ ਇਨਕਮ ਹੈ ਉਹ 40,000 ਬਣਾ ਦਿੰਦੇ ਆ ਜੀ ਇਦਾਂ ਵੀ ਜਿਹੜਾ ਹੋ ਜਾਂਦਾ ਵਾਹ ਜੀ ਵਾਹ ਤੇ ਅੱਛਾ ਨਾਲ ਦੀ ਨਾਲ ਅਸੀਂ ਗੱਲ ਕਰਦੇ ਬਹੁਤ ਸਾਰੇ ਲੋਕ ਇਹ ਸੋਚਦੇ ਹੋਣਗੇ ਕਿ ਕ੍ਰੈਡਿਟ ਸਕੋਰ ਕਿੰਨਾ ਚਾਹੀਦਾ ਤੇ ਜਿਹੜਾ ਇਹ ਕ੍ਰੈਡਿਟ ਸਕੋਰ ਘੱਟ ਆ ਲੋਕਾਂ ਦਾ ਕਈਆਂ ਦਾ ਕਿਸੇ ਕਾਰਨ ਕਰਕੇ ਤੇ ਉਹ ਕਿਵੇਂ ਐਲੀਜੀਬਲ ਹੋ ਸਕਦੇ ਆ ਹਾਂਜੀ ਕ੍ਰੈਡਿਟ ਸਕੋਰ ਡਾਊਨ ਪੇਮੈਂਟ ਘਰ ਦੀ ਕੀਮਤ ਕਿੰਨੀ ਹੈ ਬਹੁਤ ਚੀਜ਼ਾਂ ਜਿਹੜੀਆਂ ਇਕੱਠੀਆਂ ਚੱਲਦੀਆਂ ਪੱਕੀ ਗੱਲ ਆ ਕਿ ਜੇ ਤੁਹਾਡਾ ਕ੍ਰੈਡਿਟ ਸਕੋਰ ਵਧੀਆ ਵਾ ਤੇ ਤੁਹਾਡਾ ਇੰਟਰਸਟ ਰੇਟ ਜਿਹੜਾ ਵਾ ਉਹ ਘੱਟ ਹੋਣਾ ਵਾ ਜੀ ਦੂਜਾ ਜਿਵੇਂ ਤੁਸੀਂ ਦੱਸਿਆ ਕਿ ਕਿੰਨਾ ਕ੍ਰੈਡਿਟ ਸਕੋਰ ਹੋਣਾ ਚਾਹੀਦਾ ਉਹ ਫਿਰ ਡਿਪੈਂਡ ਕਰਦਾ ਵਾ ਕਿ ਤੁਸੀਂ ਕਿਵੇਂ ਦਾ ਲੋਨ ਚਾਹੁੰਦੇ ਹੋ ਜੇ ਤੁਸੀਂ FHA ਲੋਨ ਚਾਹੁੰਦੇ ਹੋ ਤੇ ਤੁਹਾਡਾ ਕ੍ਰੈਡਿਟ ਸਕੋਰ ਜੋ ਮੈਨੂੰ ਜਾਣਕਾਰੀ 580 ਤੋਂ ਜ਼ਿਆਦਾ ਵਾ ਤੇ ਤੁਹਾਡਾ FHA ਜਿਹੜਾ ਹੋ ਜਾਂਦਾ ਠੀਕ ਹੈ ਜੀ ਜੋ ਇਦਾਂ ਕਨਵੈਨਸ਼ਨਲ ਲੋਨ ਚਾਹੁੰਦੇ ਹਾਂ ਤੇ ਜੇ ਤੁਹਾਡਾ ਕ੍ਰੈਡਿਟ ਸਕੋਰ ਮੰਨ ਲਓ ਕਿ 650 ਦੇ ਲਾਗੇ ਛਾਗੇ ਉੱਤੋਂ ਉੱਤੇ ਚਲੇ ਜਾਂਦਾ ਤੇ ਤੁਹਾਨੂੰ ਫਿਰ ਇੰਟਰਸਟ ਰੇਟ ਜਿਹੜਾ ਉਹ ਚੰਗਾ ਮਿਲਣਾ ਸ਼ੁਰੂ ਹੋ ਜਾਂਦਾ ਜਿਵੇਂ ਜਿਵੇਂ ਕ੍ਰੈਡਿਟ ਸਕੋਰ 700 ਨੂੰ ਟੱਪ ਗਿਆ ਜਾਂ 740 ਹੋ ਗਿਆ ਉਹਦੇ ਨਾਲ ਤੁਹਾਨੂੰ ਇੰਟਰਸਟ ਰੇਟ ਜਿਹੜਾ ਹੋਰ ਵੀ ਵਧੀਆ ਮਿਲਦਾ ਰਹਿੰਦਾ ਤੇ ਨਾਲ ਦੀ ਨਾਲ ਡਾਊਨ ਪੇਮੈਂਟ 'ਤੇ ਵੀ ਡਿਪੈਂਡ ਕਰਦਾ ਕਿ ਤੁਸੀਂ ਡਾਊਨ ਪੇਮੈਂਟ ਜਿਹੜੀ ਉਹ ਕਿੰਨੀ ਦੇ ਰਹੇ ਹੋ ਜੀ ਵੈਸੇ ਤਾਂ ਜਿਵੇਂ ਮੇਰੇ ਖਿਆਲ 5% ਤੱਕ ਵੀ ਚੱਲ ਜਾਂਦੀ ਹੈ ਅਤੇ ਉੱਦਾਂ ਕਿੰਨੀ ਕੁ ਡਾਊਨ ਪੇਮੈਂਟ ਅਗਰ ਬੰਦਾ ਅਰੇਂਜ ਕਰ ਲਵੇ ਤਾਂ ਉਹਦੇ ਚਾਂਸ ਵੱਧ ਜਾਂਦੇ ਆ ਲੋਨ ਹੋਣ ਦੇ ਦੇਖੋ ਜੱਗੀ ਭਾਅ ਜੀ ਜਿਹੜੀ ਡਾਊਨ ਪੇਮੈਂਟ ਆ ਉਹਨਾਂ ਕਿਤੇ ਫਰਕ ਪੈ ਸਕਦਾ ਕਿ ਤੁਹਾਡਾ ਲੋਨ ਜਿਹੜਾ ਵਾ ਉਹ ਹੋ ਸਕਦਾ ਕਿ ਨਹੀਂ ਹੋ ਸਕਦਾ ਪਰ ਜੇ ਤੁਸੀਂ ਇੱਕ ਚੰਗੇ ਕੈਂਡੀਡੇਟ ਹੋ ਫਿਰ ਜਿੱਦਾਂ ਤੁਸੀਂ ਕਿਹਾ 5% ਜਾਂ 3.5% ਵੀ ਈਵਨ ਜਾਂ 10% ਜਾਂ 20% 20 ਤੋਂ ਥੱਲੇ ਥੱਲੇ ਕੋਈ ਵੀ ਡਾਊਨ ਪੇਮੈਂਟ ਦੇ ਲਓ ਤਾਂ ਤੁਹਾਡੇ ਜਿਹੜੇ ਚਾਂਸ ਆ ਉਹ ਉਨੇ ਕੀ ਰਹਿਣੇ ਆ ਤੁਹਾਡੇ ਕ੍ਰੈਡਿਟ ਸਕੋਰ 'ਤੇ ਜਾਂ ਹੋਰ ਤੁਹਾਡੀ ਜਿਹੜੀ ਸਟਰੈਂਥ ਹੈ ਜੋਬ ਦੀ ਸਪੈਸ਼ਲੀ ਕਿ ਕਿਹੜੀ ਜੋਬ ਕਰਦੇ ਆ ਕਿੰਨੇ ਚਿਰ ਤੋਂ ਕਰ ਰਹੇ ਹਾਂ ਤੁਹਾਡੀ ਇਨਕਮ ਕਿੰਨੀ ਆ ਉਹਨਾਂ 'ਤੇ ਜ਼ਿਆਦਾ ਮੈਟਰ ਕਰਦਾ ਪਰ ਇਹਦੇ ਵਿੱਚ ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਜੇ ਤੁਸੀਂ 20% ਡਾਊਨ ਪੇਮੈਂਟ ਦਿੰਦੇ ਜਾਂ ਉਹਦੇ ਤੋਂ ਜ਼ਿਆਦਾ ਹੀ ਫਿਰ ਤੁਹਾਨੂੰ ਇੱਕ ਇੰਸ਼ੋਰੈਂਸ ਹੁੰਦੀ ਮੌਰਗੇਜ ਦੀ ਇੰਸ਼ੋਰੈਂਸ ਜੀ ਉਹ ਨਹੀਂ ਕਰਾਉਣੀ ਪੈਂਦੀ ਤੇ ਜੇ ਤੁਸੀਂ 20% ਤੋਂ ਥੱਲੇ ਦਿੰਦੇ ਡਾਊਨ ਪੇਮੈਂਟ ਜੇ 3.5% 5 ਜਾਂ 10 15 ਫਿਰ ਤੁਹਾਨੂੰ ਉਹ ਮੌਰਗੇਜ ਦੀ ਇੰਸ਼ੋਰੈਂਸ ਵੀ ਜਿਹੜੀ ਉਹ ਲੈਣੀ ਪੈਂਦੀ ਆ ਤੇ ਜਿਹਦਾ ਕਹਿ ਲਓ ਖਰਚਾ ਤਕਰੀਬਨ ਡਿਪੈਂਡ ਕਰਦਾ ਤੁਹਾਡੀ ਮੌਰਗੇਜ ਜਮ੍ਹਾਂ ਕਿੰਨੀ ਆ ਪਰ ਮੈਂ ਵੈਸੇ ਅੰਦਾਜ਼ਾ ਜਿਹਾ ਦੇ ਦਿੰਦਾ ਕਿ $100 ਦੇ ਲਾਗੇ ਛਾਗੇ ਉੱਤੇ ਥੱਲੇ ਤੁਹਾਡੇ ਡਿਪੈਂਡ ਕਰਦਾ ਇਵੇਂ ਤੁਹਾਨੂੰ $110-$150 ਮੌਰਗੇਜ ਇੰਸ਼ੋਰੈਂਸ ਵੀ ਹੋ ਜਾਂਦੀ ਹੈ ਇਹਨੂੰ PMI ਵੀ ਕਹਿੰਦੇ ਆਪਾਂ ਬਿਲਕੁਲ ਇਵੇਂ ਦੇਖ ਲਓ ਸੈਂਡਰ ਦੇ ਨਾਲ ਗੱਲਬਾਤ ਕਰਕੇ ਸਿੱਟ ਗਏ ਨਹੀਂ ਮੈਂ ਕਿਹਾ ਜਿਵੇਂ ਬੰਦਾ ਨਾ ਜੀ ਕੋਈ ਮਰੀਜ਼ ਹੋਵੇ ਜ਼ਿਆਦਾ ਦੇਰ ਡਾਕਟਰ ਕੋਲ ਰਹਿ ਜਾਏ ਤਾਂ ਅੱਧਾ ਡਾਕਟਰ ਬਣ ਜਾਂਦਾ ਅਤੇ ਅੱਛਾ ਇਹ ਸਵਾਲ ਮੇਰੇ ਵਾਸਤੇ ਵੀ ਹੈਗਾ ਕਿਉਂਕਿ ਮੈਂ 5% ਡਾਊਨ ਪੇਮੈਂਟ ਦਿੱਤੀ ਹੈ ਅਤੇ ਜਦੋਂ PMI ਖਤਮ ਹੋ ਜਾਂਦੀ ਹੈ ਤਾਂ ਉਹ ਕਰਵਾਉਣੀ ਪੈਂਦੀ ਹੈ ਰਿਮੂਵ ਜਾਂ ਆਟੋਮੈਟਿਕ ਹੋ ਜਾਂਦੀ ਹੈ ਬਹੁਤ ਅਹਿਮ ਸਵਾਲ ਹੈ ਹਾਂਜੀ ਉਹਦੇ ਵਿੱਚ 2 ਚੀਜ਼ਾਂ ਵਾ ਕਿ ਜੇ ਤੁਹਾਡਾ ਜਿਹੜਾ ਤੁਹਾਡੀ ਮੌਰਗੇਜ ਬੈਂਕ ਆ ਤੇ ਉਹਨੇ ਦੇਖਿਆ ਕਿ ਤੁਹਾਡੀ ਹੁਣ 78% ਤੋਂ ਜਿਹੜੀ ਲੋਨ ਟੂ ਵੈਲਿਊ ਰੇਸ਼ੋ ਹੋ ਗਈ ਆ
ਤੇ ਉਹ ਆਪਣੇ ਆਪ ਵੀ ਤੁਹਾਡੀ ਜਿਹੜੀ ਇਹ PMI ਉਹ ਕੱਢ ਦਿੰਦੇ ਆ ਜੀ। ਜੇ ਹੁਣ ਤੁਸੀਂ ਵੇਖਦੇ ਆ ਕਿ ਮੇਰੀ 80% ਹੋ ਗਈ ਆ ਜੀ ਲੋਨ ਟੂ ਵੈਲਿਊ, 70 ਨਹੀਂ ਹੋਈ ਅਜੇ, ਤੇ ਤੁਸੀਂ ਕਾਲ ਕਰਕੇ ਖੁਦ ਰਿਕੁਐਸਟ ਕਰ ਸਕਦੇ ਹੋ ਕਿ ਜਿਹੜੀ ਆ ਅਪਰੇਜ਼ਲ ਕਰਾਓ, ਜਾਂ ਮੈਨੂੰ ਲੱਗਦਾ ਵਾ ਕਿ ਮੇਰੀ PM ਜਿਹੜੀ ਉਹ 80% ਹੋ ਗਈ ਆ, ਤੇ ਫਿਰ ਉਹ ਆਪਣਾ ਸਟੈਪ ਉਹਨਾਂ ਇੱਕ ਕਰਨਾ ਹੁੰਦਾ ਤੇ ਫਿਰ ਉਹ ਤੁਹਾਡੀ ਉਹ ਜਿਹੜੀ ਮੌਰਗੇਜ ਇੰਸ਼ੋਰੈਂਸ ਉਹ ਕੱਢ ਦਿੰਦੇ ਆ। ਵਾਹ ਜੀ ਵਾਹ। ਸੋ ਦੋਨੋਂ ਤਰੀਕਿਆਂ ਦੇ ਨਾਲ ਹੋ ਜਾਂਦਾ। ਤੇ ਤੁਹਾਡਾ ਬਹੁਤ ਧੰਨਵਾਦ ਸੁਖਵੀਰ ਸਿੰਘ ਪੰਡਾਲ ਸਾਹਿਬ, ਤੁਸੀਂ ਜਾਣਕਾਰੀ ਬਹੁਤ ਵਧੀਆ, ਅੱਜ ਵੱਖਰੀ ਤਰ੍ਹਾਂ ਦੀ ਜਾਣਕਾਰੀ ਸਾਡੇ ਦਰਸ਼ਕਾਂ ਨੂੰ ਮਿਲੀ ਹੋਏਗੀ ਜ਼ਰੂਰ, ਅਤੇ ਬਹੁਤ ਮਿਹਰਬਾਨੀ, ਅੱਗੇ ਵੀ ਤੁਹਾਡੇ ਨਾਲ ਇਸ ਤਰ੍ਹਾਂ ਜੁੜਦੇ ਰਹਾਂਗੇ ਅਤੇ ਤੁਹਾਡੇ ਕੋਲ ਜਾਣਕਾਰੀ ਲੈਂਦੇ ਰਹਾਂਗੇ ਜੀ। ਬਿਲਕੁਲ ਜੱਗੀ ਭਾਅ ਜੀ, ਤੁਹਾਡਾ ਵੀ ਬਹੁਤ ਧੰਨਵਾਦ ਮੈਨੂੰ ਟਾਈਮ ਦੇਣ ਦਾ। ਮੈਂ ਤੁਹਾਡੇ ਸਰੋਤਿਆਂ ਨਾਲ ਇੱਕ ਵਾਰੀ ਆਪਣੇ ਨੰਬਰ ਦੀ ਸਾਂਝ ਪਾਉਣਾ ਜੀ। ਮੇਰਾ ਨਾਮ ਸੁਖਵੀਰ ਸਿੰਘ ਪੰਡਾਲ ਆ, ਮੈਂ ਜ਼ੈਂਡਰ ਮੌਰਗੇਜ ਦੇ ਨਾਲ ਕੰਮ ਕਰਦਾ। ਮੇਰਾ ਨੰਬਰ 5592419553 ਆ। ਕੋਈ ਵੀ ਕਿਸੇ ਵੀ ਤਰੀਕੇ ਦੀ ਤੁਹਾਨੂੰ ਸਲਾਹ ਚਾਹੀਦੀ ਹੋਵੇ, ਮੈਂ ਕਮਰਸ਼ੀਅਲ ਰੀਅਲ ਸਟੇਟ ਦਾ ਵੀ ਕੰਮ ਕਰਦਾ ਐਂਡ ਲੋਨ ਵੀ ਕਰਦਾ ਕਮਰਸ਼ੀਅਲ, ਇੱਕ ਗੱਲ ਮੈਂ ਯਕੀਨੀ ਤੌਰ 'ਤੇ ਤੁਹਾਨੂੰ ਕਹਿ ਸਕਦਾ ਕਿ ਮੈਂ ਜਿਹੜੀ ਤੁਹਾਨੂੰ ਸਲਾਹ ਦੇਊਂਗਾ ਉਹ ਬਿਲਕੁਲ ਸੱਚ ਇਮਾਨਦਾਰੀ ਦੇ ਨਾਲ ਅਤੇ ਤੁਹਾਡਾ ਹਿੱਤ ਮੋਹਰੇ ਰੱਖ ਕੇ ਮੇਰੀ ਸਲਾਹ ਹੋਊਗੀ। ਸੋ ਤੁਸੀਂ ਮੈਨੂੰ ਕਦੀ ਵੀ ਕਾਲ ਜਿਹੜੀ ਉਹ ਕਰ ਸਕਦੇ ਹੋ। ਅਤੇ ਜੱਗੀ ਭਾਅ ਜੀ, ਫਿਰ ਮੇਰੇ ਵੱਲੋਂ ਤੁਹਾਨੂੰ ਅਤੇ ਤੁਹਾਡੇ ਸਰੋਤਿਆਂ ਨੂੰ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ। ਸੁਖਵੀਰ ਸਿੰਘ ਪੰਡਾਲ ਜ਼ੈਂਡਰ ਮੌਰਗੇਜ ਤੋਂ ਸਾਡੇ ਨਾਲ ਜੁੜੇ ਸੀ, ਜਾਣਕਾਰੀ ਦੇ ਰਹੇ ਸੀ ਬੜੀ ਵਧੀਆ, ਅਤੇ ਉਮੀਦ ਕਰਦੇ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਏਗੀ। ਹੁਣ ਮੈਨੂੰ ਆਗਿਆ ਦਿਓ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਖੁਸ਼ ਰਹੋ, ਖੁਸ਼ ਰੱਖੋ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।